Hello student, I am Jaspreet Singh from Mechanical Engineering Department of Riyadh Polytechnic College। ਮੇਰਾ ਅੱਜ ਦਾ ਟੌਪਿਕ ਹੈ ਵੀ ਵਰਕ ਹੋਲਡਿੰਗ ਡਿਵਾਈਸਿਸ ਫਾਰ ਮਿਲਿੰਗ ਮਸ਼ੀਨ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਲਾਸਟ ਸਮੈਸਟਰ ਦੇ ਵਿੱਚ ਵੀ ਪੜ੍ਹਿਆ, ਹਰ ਇੱਕ ਮਸ਼ੀਨ ਦੇ ਲਈ ਵਰਕ ਹੋਲਡਿੰਗ ਡਿਵਾਈਸਿਸ ਯੂਜ਼ ਕੀਤੀਆਂ ਜਾਂਦੀਆਂ ਤੇ ਕਿਉਂ ਯੂਜ਼ ਕੀਤੀਆਂ ਜਾਂਦੀਆਂ ਵਰਕ ਹੋਲਡਿੰਗ ਡਿਵਾਈਸਿਸ। For effective machining operation, it is necessary that the workpiece should be properly and securely held in the milling machine table। ਪ੍ਰੋਪਰ ਫਿਟਿੰਗ ਦੇ ਲਈ, ਪ੍ਰੋਪਰ ਸਾਡੀ ਮਸ਼ੀਨਿੰਗ ਦੇ ਲਈ ਜਿਹੜੀ ਸਾਡੀ ਜੋਬ ਆ ਉਹ ਫਿਕਸ ਹੋਣੀ ਚਾਹੀਦੀ ਆ ਪ੍ਰੋਪਰਲੀ, ਠੀਕ ਹੈ। ਅਤੇ ਸਾਡੇ ਕੋਲ ਨੰਬਰ ਆਫ ਵਰਕ ਹੋਲਡਿੰਗ ਡਿਵਾਈਸਿਸ ਆਪਾਂ ਯੂਜ਼ ਕਰ ਸਕਦੇ ਹਾਂ। ਉਸ ਲਈ ਸਾਡੇ ਕੋਲ ਸਭ ਤੋਂ ਪਹਿਲਾਂ ਹੈ ਵੀ ਟੀ ਸਲੋਟਸ ਐਂਡ ਕਲੈਂਪਸ, ਦੈਨ ਸਾਡੇ ਕੋਲ ਐਂਗਲ ਪਲੇਟ, ਦੈਨ ਬੀ ਬਲੋਕ, ਦੈਨ ਵਾਈਸ ਔਰ ਨੰਬਰ ਆਫ ਵਾਈਸਿਸ, ਦੈਨ ਲਾਸਟ ਸਾਡੇ ਕੋਲ ਹੈ ਵੀ ਸਪੈਸ਼ਲ ਫਿਕਸਚਰਸ, ਠੀਕ ਹੈ। ਜਿਸ ਤਰ੍ਹਾਂ ਆਪਾਂ ਲਾਸਟ ਸਮੈਸਟਰ ਦੇ ਵਿੱਚ ਪੜ੍ਹਿਆ, ਜਿਹੜੀਆਂ ਮਸ਼ੀਨ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਵਾਈਸਿਸ ਯੂਜ਼ ਕੀਤੀਆਂ ਜਾਂਦੀਆਂ, ਪਰ ਮਿਲਿੰਗ ਦੇ ਕੇਸ 'ਚ ਥੋੜ੍ਹੇ ਜਿਹੇ ਸਪੈਸ਼ਲ ਟਾਈਪ ਦੀਆਂ ਜਿਹੜੀਆਂ ਟੀ ਸਲੋਟ ਯੂਜ਼ ਕੀਤੇ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਸਾਡੇ ਕੋਲ ਇਹ ਇੱਕ ਫਿਗਰ ਦੇ ਵਿੱਚ ਨਜ਼ਰ ਆ ਰਿਹਾ ਬੋਲਟ, ਇਹਦਾ ਜਿਹੜਾ ਹੈੱਡ ਹੈ ਉਹ ਸਕੁਏਅਰ ਸ਼ੇਪ ਦੇ ਵਿੱਚ ਹੈ, ਠੀਕ ਹੈ। ਅਤੇ ਨੀਚੇ ਤੁਸੀਂ ਦੇਖੋ ਜਿਹੜਾ ਸਾਡਾ ਟੇਬਲ ਹੈ ਉਹਦੇ ਵਿੱਚ ਸਲੋਟ ਕੱਟਿਆ ਹੋਇਆ, ਅਤੇ ਜਿਹੜਾ ਟੀ ਬੋਲਟ ਹੈ ਉਹ ਸਲੋਟ ਦੇ ਵਿੱਚ ਫਿੱਟ ਕੀਤਾ ਹੋਇਆ। ਦੈਨ ਸਾਡੇ ਕੋਲ ਵਰਕ ਪੀਸ ਹੈ, ਠੀਕ ਹੈ ਜੀ। ਦੈਨ ਸਾਡੇ ਕੋਲ ਪਲੇਨ ਬਲੋਕ ਹੈ, ਸਟੈਪ ਬਲੋਕ ਹੈ, ਉੱਪਰ ਕਲੈਂਪ ਆ ਅਤੇ ਕਲੈਂਪ ਨੂੰ ਬੋਲਟ ਦੇ ਨਾਲ ਫਿਕਸ ਕੀਤਾ ਹੋਇਆ, ਠੀਕ ਹੈ। ਫਿਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਸਾਡਾ ਵਰਕ ਪੀਸ ਕਿਸ ਪੋਜੀਸ਼ਨ 'ਤੇ ਹੈ, ਅਤੇ ਅਸੀਂ ਉਹਨੂੰ ਅਲੱਗ ਜਿਹੜੇ ਮੈਥਡ ਦੇ ਨਾਲ ਕਿਸ ਤਰ੍ਹਾਂ ਅਲੱਗ ਸਪੈਸੀਮਨ ਯੂਜ਼ ਕਰਕੇ ਉਹਨੂੰ ਫਿਕਸ ਕੀਤਾ ਹੋਇਆ, ਠੀਕ ਹੈ। ਟੀ ਸਲੋਟ ਐਂਡ ਬੋਲਟ ਯੂਜ਼ ਕਿੱਥੇ ਕੀਤਾ ਜਾਂਦਾ? For bulky workpiece of irregular size and shape, directly clamped on milling machine table with the help of T-bolt and clamps। ਇਸ ਕੇਸ ਦੇ ਵਿੱਚ ਆਪਾਂ ਕੋਈ ਵਾਈਸ ਨਹੀਂ ਯੂਜ਼ ਕਰ ਰਹੇ, ਠੀਕ ਹੈ। ਸਿਰਫ T-bolt and clamps ਦੀ ਹੈਲਪ ਦੇ ਨਾਲ ਹੀ ਅਸੀਂ ਜਿਹੜੀਆਂ ਜੋਬ ਨੂੰ ਫਿਕਸ ਕਰ ਰਹੇ ਹਾਂ। ਦੈਨ ਕੀ ਹੈ, ਦੀ ਡਾਇਆਮੀਟਰ ਆਫ T-bolt ਜਨਰਲੀ ਰੇਂਜ ਫਰੋਮ 15 to 20 mm। ਜਿਹੜਾ T-bolt ਦਾ ਡਾਇਆਮੀਟਰ ਹੈ ਉਹ 15 ਤੋਂ 20 mm ਦੇ ਵਿੱਚ ਹੈ। ਡਿਫਰੈਂਟ ਡਿਜ਼ਾਈਨ ਆਫ ਕਲੈਂਪ ਆਰ ਯੂਜ਼ ਫਾਰ ਪੈਟਰਨ ਆਫ ਵਰਕ, ਡਿਫਰੈਂਟ ਪੈਟਰਨ ਆਫ ਵਰਕ, ਅਲੱਗ-ਅਲੱਗ ਤਰ੍ਹਾਂ ਦੇ ਜੋਬਸ ਦੇ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦਾ ਪੈਟਰਨ ਯੂਜ਼ ਕਰ ਸਕਦੇ ਹਾਂ, ਠੀਕ ਹੈ। ਕਲੈਂਪ ਯੂਜ਼ ਕਰ ਸਕਦੇ ਹਾਂ। ਨੈਕਸਟ ਸਾਡੇ ਕੋਲ ਹੈ ਵੀ ਐਂਗਲ ਪਲੇਟ। ਐਂਗਲ ਪਲੇਟ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ? ਵੈਨ ਵਰਕ ਸਰਫੇਸ ਆਰ ਟੂ ਬੀ ਮਿਲਡ ਐਟ ਰਾਈਟ ਐਂਗਲ ਟੂ ਅਨਦਰ ਫੇਸ, ਐਂਗਲ ਪਲੇਟ ਆਰ ਯੂਜ਼ ਫਾਰ ਸਪੋਰਟਿੰਗ ਦੀ ਵਰਕ ਪੀਸ। ਉਹ ਕੀ ਕਹਿਣਾ ਚਾਹ ਰਿਹਾ, ਐਂਗਲ ਪਲੇਟ ਕਿੱਥੇ ਯੂਜ਼ ਕੀਤੀ ਜਾਂਦੀ ਹੈ? ਜਿੱਥੇ ਅਸੀਂ ਕੋਈ ਵਰਕ ਸਰਫੇਸ ਨੂੰ 90 ਡਿਗਰੀ ਰੈਕਟੈਂਗੂਲਰ ਰਾਈਟ ਐਂਗਲ 'ਤੇ ਅਸੀਂ ਕੋਈ ਜੋਬ ਨੂੰ ਮਸ਼ੀਨ ਕਰਨਾ ਹੈ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਦੋ ਚੈਨਲ ਪਲੇਟਸ ਫਿਕਸ ਕੀਤੀਆਂ ਹੋਈਆਂ, ਠੀਕ ਹੈ। ਇੱਕ ਨੀਚੇ ਪਲੇਟਸ ਆ, ਦੈਨ ਉਹਦੇ ਪਰਪੈਂਡੀਕੂਲਰ ਇੱਕ ਹੋਰ ਪਲੇਟਸ ਤੁਸੀਂ ਦੇਖ ਸਕਦੇ ਹੋ। ਜਿਹੜੀ ਸਾਡੀ ਦੀ ਐਂਗਲ ਪਲੇਟ ਆਰ ਯੂਜ਼ਲੀ ਮੇਡ ਆਫ ਕਾਸਟ ਆਇਰਨ ਹੈਵਿੰਗ ਟੂ ਫੇਸ ਰਾਈਟ ਐਂਗਲ ਟੂ ਈਚ ਅਦਰ, ਠੀਕ ਹੈ। ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਵੀ ਜਿਹੜੀ ਇੱਕ ਫੇਸ ਆ ਉਹ ਦੂਸਰੇ ਫੇਸ ਦੇ ਪਰਪੈਂਡੀਕੂਲਰ ਹੈ, ਠੀਕ ਹੈ। ਜਿਵੇਂ ਫਿਗਰ ਦੇ ਵਿੱਚ ਇਹ ਸ਼ੋ ਹੋ ਰਿਹਾ, ਠੀਕ ਹੈ। ਇੱਕ ਫੇਸ ਨੀਚੇ ਆ, ਦੈਨ ਉਹਦਾ ਨੈਕਸਟ ਫੇਸ ਆ, ਅਤੇ ਉਹਨੂੰ ਆਪਾਂ ਇੱਕ ਹੋਰ ਜੋਬ ਦੇ ਨਾਲ ਜਿਹੜੀ ਵੀ ਆਲਰੇਡੀ ਰਾਈਟ ਐਂਗਲ ਆ ਉਹਨੂੰ ਫਿਕਸ ਕੀਤਾ ਹੋਇਆ, ਠੀਕ ਹੈ। ਦੀ ਫੇਸ ਆਰ ਐਕੂਰੇਟਲੀ ਫਿਨਿਸ਼ਡ ਐਂਡ ਪ੍ਰੋਵਾਈਡ ਵਿਦ ਹੋਲ ਐਂਡ ਸਲੋਟ ਫਾਰ ਕਲੈਂਪਿੰਗ ਦੀ ਵਰਕ ਪੀਸ। ਉਹ ਕੀ ਕਹਿਣਾ ਚਾਹ ਰਿਹਾ ਵੀ ਜਿਹੜੇ ਸਲੋਟਸ ਦੇ ਵਿੱਚ ਜਿਹੜੀ ਸਾਡੀ ਐਂਗਲ ਪਲੇਟ ਆ ਉਹ ਜਿਹੜੇ ਸਲੋਟਸ ਆ ਉਹਦੇ ਵਿੱਚ ਸਲੋਟਸ ਕੱਟੇ ਹੋਏ, ਜਿਸ ਤਰ੍ਹਾਂ ਤੁਸੀਂ ਫਿਗਰ ਦੇ ਵਿੱਚ ਦੇਖ ਸਕਦੇ ਹਾਂ। ਜਿਹੜਾ ਹੋਲ ਆ ਹੋਲ ਨਹੀਂ ਹੈ, ਐਕਚੁਅਲ 'ਚ ਸਲੋਟ ਆ। ਸਲੋਟ ਕਿਉਂ ਯੂਜ਼ ਕੀਤਾ ਜਾਂਦਾ? ਵੀ ਅਸੀਂ ਜਿਹੜੀ ਜੋਬ ਆ ਉਹਨੂੰ ਐਡਜਸਟ ਕਰ ਸਕੀਏ ਟੇਬਲ ਦੇ ਉੱਪਰ, ਉਹਦੀ ਐਡਜਸਟਮੈਂਟ ਦੇ ਲਈ ਸਲੋਟਸ ਕੱਟੇ ਹੋਏ ਆ, ਦੈਨ ਉਹਨੂੰ ਆਪਾਂ ਜੋਬ ਦੇ ਨਾਲ ਫਿਕਸ ਕੀਤਾ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਆ ਅਸੀਂ ਟੇਬਲ ਦੇ ਉੱਪਰ ਜਿਹੜਾ ਆ ਐਂਗਲ ਪਲੇਟ ਨੂੰ ਫਿੱਟ ਕਰਕੇ, ਦੈਨ ਉਹਦੇ ਉੱਪਰ ਜੋਬ ਨੂੰ ਫਿੱਟ ਕਰਕੇ ਉਹਨੂੰ ਆਪਾਂ ਸਪੋਰਟ ਦੇ ਸਕਦੇ ਹਾਂ ਅਤੇ ਜੋਬ ਨੂੰ ਫਿਕਸ ਕਰ ਸਕਦੇ ਹਾਂ, ਠੀਕ ਹੈ। ਵਨ ਆਫ ਇਟਸ ਫੇਸ ਵਾਈਲ ਦੀ ਅਦਰ ਫੇਸ ਰੈਸਟ ਅਪੋਨ ਦੀ ਟੇਬਲ ਐਂਡ ਇਟਸ ਬੋਲਟਰ ਔਨ ਇਟ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਕ ਜਿਹੜਾ ਫੇਸ ਆ ਉਹ ਟੇਬਲ ਦੇ ਉੱਪਰ ਫਿਕਸ ਆ, ਅਤੇ ਜਿਹੜਾ ਉਹਦਾ ਨੈਕਸਟ ਫੇਸ ਆ ਉਹ ਸਾਡਾ ਕੀ ਆ, ਜਿਹੜੀ ਉਹਦੀ ਪਰਪੈਂਡੀਕੂਲਰ ਪੋਜੀਸ਼ਨ ਉਹਦੇ 'ਤੇ ਫਿਕਸ ਆ। ਨੈਕਸਟ ਸਾਡੇ ਕੋਲ ਹੈਗਾ ਟਿਲਟਿੰਗ, ਜਿਹੜਾ ਸਾਡਾ ਐਂਗਲ ਪਲੇਟ ਹੈ। ਇਹ ਜਿਹੜੀ ਫਿਗਰ ਨਜ਼ਰ ਹੋ ਰਹੀ ਹੈ ਟਿਲਟਿੰਗ ਐਂਗਲ ਪਲੇਟ, ਇਹਦਾ ਕੀ ਮਤਲਬ ਆ ਵੀ ਆਪਾਂ ਜਿਹੜਾ ਥੱਲੇ ਬੋਲਟ ਦੇ ਨਾਲ ਜਿਹੜਾ ਇਹਨੂੰ ਖੋਲ੍ਹ ਕੇ ਕਿਸੇ ਵੀ ਐਂਗਲ 'ਤੇ ਐਡਜਸਟ ਕਰ ਸਕਦੇ ਹਾਂ ਆਪਣੇ ਟੇਬਲ ਨੂੰ। ਇੱਕ ਸਿਰਫ ਇਹਨੂੰ ਟੇਬਲ ਹੀ ਸਮਝਿਆ ਜਾਵੇ, ਇਹਨੂੰ ਟੇਬਲ ਦੇ ਉੱਪਰ ਫਿਕਸ ਕਰਕੇ ਜਿਹੜਾ ਐਂਗਲ ਪਲੇਟ ਆ ਇਹਨੂੰ ਇੱਕ ਐਂਗਲ 'ਤੇ ਹੀ ਸਮਝਿਆ ਜਾਵੇ, ਠੀਕ ਹੈ। ਕਿਸੇ ਵੀ ਐਂਗਲ 'ਤੇ ਆਪਾਂ ਫਿਕਸ ਕਰ ਸਕਦੇ ਹਾਂ। ਦੈਨ ਨੈਕਸਟ ਸਾਡੇ ਕੋਲ ਹੈਗਾ ਬੀ ਬਲੋਕ।
ਬੀ ਬਲੋਕ ਨੂੰ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ? ਯੂਜ਼ਡ ਫਾਰ ਰਾਊਂਡ ਵਰਕ ਪੀਸ। ਠੀਕ ਹੈ, ਓਨਲੀ ਜਿਹੜੀਆਂ ਸਿਲੰਡਰੀਕਲ ਜੋਬਸ ਆ ਸਾਡੇ ਕੋਲ, ਆਪਾਂ ਉੱਥੇ ਹੀ ਜਿਹੜਾ ਬੀ ਬਲੋਕ ਆ ਉਹਨੂੰ ਯੂਜ਼ ਕਰ ਸਕਦੇ ਹਾਂ। ਤੇ ਬੀ ਬਲੋਕ ਦੀ ਲੋੜ ਕਿਉਂ ਪਈ? ਜੇ ਆਪਾਂ ਸਿਲੰਡਰੀਕਲ ਜਿਹੜੀ ਰਾਊਂਡ ਸ਼ੇਪ ਜੋਬ ਦੇ ਉੱਪਰ ਕੀਵੇ ਔਰ ਸਲੋਟ ਕੱਟਣਾ, ਦੈਨ ਅਸੀਂ ਬੀ ਬਲੋਕ ਨੂੰ ਯੂਜ਼ ਕਰ ਸਕਦੇ ਹਾਂ। ਠੀਕ ਹੈ, ਕੋਈ ਇੱਕ ਨੰਬਰ ਆਫ ਬੀ ਬਲੋਕ ਯੂਜ਼ ਕੀਤੇ ਜਾ ਸਕਦੇ ਹਨ ਜਾਂ ਸਿੰਗਲ ਬੀ ਬਲੋਕ, ਡਿਪੈਂਡ ਅਪੋਨ ਦੀ ਲੈਂਥ ਆਫ ਦੀ ਜਿਹੜੀ ਸਾਡੀ ਜੋਬ ਆ ਉਹਦੇ ਤੇ ਡਿਪੈਂਡ ਕਰਦਾ ਆ। ਠੀਕ ਹੈ, ਬੀ ਬਲੋਕ ਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ? ਬੀ ਬਲੋਕ ਦੇਖੋ ਤੁਸੀਂ ਡਾਇਗਰਾਮ ਦੇ ਵਿੱਚ, ਥੱਲੇ ਬੀ ਬਲੋਕ ਹੈ, ਉਹਦੇ ਉੱਪਰ ਜਿਹੜੀ ਪੋਜੀਸ਼ਨ ਹੈ, ਇਹਨੂੰ ਆਪਾਂ ਸੀ ਪੋਜੀਸ਼ਨ ਦੇ ਵਿੱਚ ਦੇਖ ਰਹੇ ਹਾਂ, ਸਟ੍ਰੈਪ ਆ। ਦੈਨ ਉਹਨੂੰ ਬੋਲਟ ਦੇ ਨਾਲ ਉਹਨੂੰ ਫਿਕਸ, ਮਤਲਬ ਬੋਲਟ ਦੇ ਨਾਲ ਆਪਾਂ ਉਹਨੂੰ ਟਾਈਟ ਕਰ ਸਕਦੇ ਹਾਂ। ਜਿਹੜਾ ਵਰਕ ਪੀਸ ਹੈ ਸਾਡਾ, ਉਹ ਨਜ਼ਰ ਆ ਰਿਹਾ ਸਾਨੂੰ ਇੱਕ ਹੋਲ ਦੇ ਨਜ਼ਰ, ਇਸ ਮਤਲਬ ਇੱਕ ਸਰਕਲ ਦੇ ਸ਼ੇਪ ਦੇ ਵਿੱਚ ਨਜ਼ਰ ਆ ਰਿਹਾ। ਠੀਕ ਹੈ, ਸੋ ਜਿਹੜਾ ਦੀ ਵਰਕ ਮੇ ਬੀ ਸਪੋਰਟਡ ਔਨ 2 or 3 ਬਲੋਕਸ ਐਂਡ ਕਲੈਂਪ ਅਗੇਂਸਟ them with strap and bolt। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਉਹਦਾ ਪੋਜੀਸ਼ਨ ਆ ਸਟ੍ਰੈਪ ਤੇ ਬੋਲਟ ਨਾਲ ਆਪਾਂ ਉਹਨੂੰ ਫਿਕਸ ਕਰ ਸਕਦੇ ਹਾਂ। ਨੰਬਰ ਆਫ ਜਿਹੜੇ ਸਾਡੇ ਆ ਬੀ ਬਲੋਕ ਉਹ ਯੂਜ਼ ਕੀਤੇ ਜਾ ਸਕਦੇ ਆ, ਉਹ ਡਿਪੈਂਡ ਕਰਦਾ ਵੀ ਉਹਦੀ ਲੈਂਥ ਕਿੰਨੀ ਆ ਜੋਬ ਦੀ। ਠੀਕ ਹੈ, ਦੀ ਬਲੋਕ ਆਰ ਕਲੈਂਪਡ ਔਨ ਦੀ ਮਸ਼ੀਨ ਟੇਬਲ ਬਾਈ ਸਟ੍ਰੈਪ ਐਂਡ ਬੋਲਟ। ਇਹਦੇ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ। ਜਿਹੜੇ ਸਟ੍ਰੈਪ ਦੇ ਬੋਲਟ ਦੀ ਹੈਲਪ ਦੇ ਨਾਲ ਜਿਹੜਾ ਸਾਡਾ ਆ ਟੇਬਲ, ਜਿਹੜਾ ਬੀ ਬਲੋਕ ਆ ਉਹ ਟੇਬਲ ਦੇ ਉੱਪਰ ਫਿਕਸ ਹੈ। ਠੀਕ ਹੈ, ਬੀ ਬਲੋਕ ਆਰ ਪ੍ਰੋਵਾਈਡਡ ਵਿਦ ਏ ਟੋਂਗ at its base, fits into the table and prevent any sideways movement of the block। ਜਿਹੜਾ ਸਾਡਾ ਵਿੱਚ ਉਹਦਾ ਗਾਈਡਵੇ ਕੱਟਿਆ ਹੋਇਆ, ਉਹਦੇ ਵਿੱਚ ਆਪਾਂ ਉਹਦੀ ਜਿਹੜੀ ਐਡਜਸਟਮੈਂਟ ਬੀ ਬਲੋਕ ਦੀ ਕਰ ਸਕਦੇ ਹਾਂ। ਕਿਸੇ ਵੀ ਪੋਜੀਸ਼ਨ ਦੇ ਵਿੱਚ ਬੀ ਬਲੋਕ ਨੂੰ ਅਕੋਰਡਿੰਗ ਟੂ ਜੋਬ ਆਪਾਂ ਐਡਜਸਟ ਕਰ ਸਕਦੇ ਹਾਂ, ਤਾਂ ਕਿ ਸਾਡੀ ਜਿਹੜੀ ਮਸ਼ੀਨਿੰਗ ਆ ਉਹ ਪ੍ਰੋਪਰ ਹੋ ਸਕੇ। ਠੀਕ ਹੈ ਜੀ, ਐਕੂਰੇਟਲੀ ਮਸ਼ੀਨਿੰਗ ਕਾਸਟ ਆਇਰਨ ਔਰ ਸਟੀਲ ਬਲੋਕਸ। ਜਿਹੜੀ ਐਕੂਰੇਟ ਮਸ਼ੀਨਿੰਗ ਆ ਉਹਦੇ ਲਈ ਆਪਾਂ ਕਾਸਟ ਆਇਰਨ ਦਾ ਜਾਂ ਸਟੀਲ ਬਲੋਕ ਦਾ ਯੂਜ਼ ਕਰ ਸਕਦੇ ਹਾਂ। ਨੈਕਸਟ ਸਾਡੇ ਕੋਲ ਵਾਈਸਿਸ ਹੈਗੀਆਂ ਵੀ। ਵਾਈਸਿਸ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ? ਫॉर ਹੋਲਡਿੰਗ ਦੀ ਵਰਕ ਪੀਸ ਔਨ ਮਿਲਿੰਗ ਮਸ਼ੀਨ, ਵਾਈਸ ਆਰ ਕਾਮਨਲੀ ਯੂਜ਼। ਜਿਸ ਤਰ੍ਹਾਂ ਸਾਨੂੰ ਪਤਾ ਹੀ ਆ, ਜਿਹੜੀ ਵਾਈਸ ਹੈ ਬਹੁਤ ਕਾਮਨ ਯੂਜ਼ਡ ਜਿਹੜੀ ਆ ਇਹ ਵਰਕ ਹੋਲਡਿੰਗ ਡਿਵਾਈਸ ਹੈ। ਠੀਕ ਹੈ ਜੀ, ਪਰ ਇਹਦੀਆਂ ਨੈਕਸਟ ਫਰਦਰ ਟਾਈਪਸ ਹੈਗੀਆਂ ਜਿਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਠੀਕ ਹੈ, ਫਸਟ ਜਿਹੜੀ ਟਾਈਪ ਹੈਗੀ ਆ ਉਹ ਪਲੇਨ ਮਸ਼ੀਨ ਵਾਈਸ ਆ, ਦੈਨ ਸਵੈਵਲ ਵਾਈਸ ਆ, ਦੈਨ ਯੂਨੀਵਰਸਲ ਸਵੈਵਲ ਵਾਈਸ ਆ। ਜਿਸ ਤਰ੍ਹਾਂ ਆਪਾਂ ਇਸ ਤੋਂ ਪਹਿਲਾਂ ਦੇਖਿਆ ਹੋਇਆ, ਸਿਰਫ ਇੱਕ ਸਿੰਗਲ ਤਰ੍ਹਾਂ ਦੀ ਵਾਈਸ ਦੇਖੀ ਹੋਈ ਆ ਜਿਹੜੀ ਮਸ਼ੀਨ ਦੇ ਉੱਪਰ ਫਿਕਸ ਕੀਤੀ ਜਾਂਦੀ ਆ। ਠੀਕ ਹੈ, ਜਿਸ ਤਰ੍ਹਾਂ ਪਲੇਨ ਵਾਈਸ ਹੈ, ਇਹਦੇ ਵਿੱਚ ਦੇਖੋ ਕੀ ਹੈ, ਦੀ ਪਲੇਨ ਵਾਈਸ ਇਜ਼ ਡਾਇਰੈਕਟਲੀ ਬੋਲਟਡ ਔਨ ਦੀ ਮਿਲਿੰਗ ਮਸ਼ੀਨ ਟੇਬਲ, ਇਜ਼ ਦੀ ਮੋਸਟ ਕਾਮਨ ਟਾਈਪ ਆਫ ਵਾਈ ਯੂਜ਼ਡ ਔਨ ਪਲੇਨ ਮਿਲਿੰਗ ਆਪਰੇਸ਼ਨ। ਠੀਕ ਹੈ, ਜਿਹੜੀ ਆਮ ਆਪਾਂ ਦੇਖਦੇ ਹਾਂ ਜਿਹੜੀ ਸਿੰਪਲ ਟਾਈਪ ਵਾਈਸ ਆ, ਇਹ ਜਿਹੜੀ ਵਿਦ ਦੀ ਹੈਲਪ ਆਫ ਬੋਲਟ ਆਪਾਂ ਟੇਬਲ ਦੇ ਉੱਪਰ ਫਿਕਸ ਕਰ ਸਕਦੇ ਹਾਂ। ਠੀਕ ਹੈ, ਤੇ ਇਹਨੂੰ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਇਹਦੇ ਦੋ ਜਾ ਹੁੰਦੇ ਆ, ਇੱਕ ਮੂਵੇਬਲ ਜਾ ਆ ਤੇ ਇੱਕ ਫਿਕਸ ਜਾ ਆ। ਠੀਕ ਹੈ, ਜਿਹੜਾ ਮੂਵੇਬਲ ਜਾ ਆ ਉਹ ਵਿਦ ਦੀ ਹੈਲਪ ਆਫ ਸਕਰੂ ਬੋਲਟ ਆਪਾਂ ਉਹਨੂੰ ਆਪਰੇਟ ਕਰ ਸਕਦੇ ਹਾਂ। ਦੀ ਬੇਸ ਕੈਰੀਜ਼ ਸਲੋਟਸ ਟੂ ਅਕੋਮੋਡੇਟ ਈਚ ਬੋਲਟ ਟੂ ਫਿਕਸ ਦੀ ਵਾਈਸ ਔਨ ਦੀ ਟੇਬਲ। ਠੀਕ ਹੈ, ਜਿਹੜਾ ਉਹਦਾ ਵਾਈਸ ਦਾ ਜਿਹੜੀ ਫਿਕਸਿੰਗ ਆ ਵਿਦ ਦੀ ਹੈਲਪ ਆਫ ਟੀ ਬੋਲਟ ਆਪਾਂ ਜਿਹੜੀ ਹੈ ਟੇਬਲ ਤੇ ਕਰ ਸਕਦੇ ਹਾਂ। ਵਰਕ ਇਜ਼ ਕਲੈਮਡ ਬਿਟਵੀਨ ਦੀ ਫਿਕਸ ਜਾ ਐਂਡ ਦੀ ਮੂਵੇਬਲ ਜਾ। ਦੋ ਜਾ ਨੇ ਜਿਹੜੀ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਇੱਕ ਫਿਕਸ ਜਾ ਆ ਤੇ ਇੱਕ ਮੂਵੇਬਲ ਜਾ ਆ। ਠੀਕ ਹੈ ਜੀ, ਤੇ ਜਿਹੜਾ ਸਾਡੀ ਜੋਬ ਆ ਜੋ ਇਨ ਬਿਟਵੀਨ ਫਿਕਸ ਐਂਡ ਮੂਵੇਬਲ ਜਾ ਦੇ ਵਿੱਚ ਫਿਕਸ ਹੋਏਗੀ। ਠੀਕ ਹੈ, ਉਹ ਡਿਪੈਂਡ ਕਰਦਾ ਵੀ ਉਹਦੀ ਲੈਂਥ ਔਰ ਬ੍ਰੈਡਥ ਕਿੰਨੀ ਹੈ ਜੋਬ ਦੀ। ਠੀਕ ਹੈ ਜੀ, ਇਹ ਇੱਕ ਤਰ੍ਹਾਂ ਦੀ ਸਿੰਪਲ ਤਰ੍ਹਾਂ ਦੀ ਵਾਈਸ ਆ। ਫਾਰ ਹੋਲਡਿੰਗ ਵਰਕ ਪੀਸ ਆਫ ਇਰੈਗੂਲਰ ਸ਼ੇਪ ਸਪੈਸ਼ਲ ਜਾਰ ਸਮ ਟਾਈਮ ਯੂਜ਼। ਕਹਿੰਦਾ ਅਲੱਗ ਤਰ੍ਹਾਂ ਦੇ ਜਿਹੜੇ ਸਾਡੇ ਆ ਜਾਂ ਯੂਜ਼ ਕੀਤੇ ਜਾ ਸਕਦੇ ਆ ਡਿਪੈਂਡ ਅਪੋਨ ਦੀ ਜੋਬ। ਦੈਨ ਸਾਡੇ ਕੋਲ ਹੈਗਾ ਵੀ ਸਵੈਵਲ ਵਾਈਸ। ਸਵੈਵਲ ਵਾਈਸ ਕੀ ਆ? ਦੀ ਸਵੈਵਲ ਵਾਈਸ ਯੂਜ਼ ਟੂ ਮਿਲ ਐਂਗੂਲਰ ਸਰਫੇਸ ਇਨ ਰਿਲੇਸ਼ਨ ਟੂ ਸਟ੍ਰੇਟ ਸਰਫੇਸ ਵਿਦਾਊਟ ਰਿਮੂਵਿੰਗ ਦੀ ਵਰਕ ਫਰੋਮ ਦੀ ਵਾਈਸ। ਜੇ ਅਸੀਂ ਕੋਈ ਇਹ ਦੋਨੇ ਤਰੀਕੇ ਨਾਲ ਜਿਹੜੀ ਸਾਡੀ ਵਾਈਸ ਕੰਮ ਕਰਦੀ ਆ, ਇੱਕ ਸਟ੍ਰੇਟ ਵਾਈਸ ਦੇ ਅਕੋਰਡਿੰਗਲੀ, ਇੱਕ ਆਪਾਂ ਇਹਨੂੰ ਕਿਸੇ ਵੀ ਐਂਗਲ ਤੇ ਸਵੈਵਲ ਕਰ ਸਕਦੇ ਹਾਂ। ਜਿਸ ਤਰ੍ਹਾਂ ਦੀ ਤੁਸੀਂ ਪੋਜੀਸ਼ਨ ਦੇਖੋ, ਜਿਹੜੀ ਸਾਡੀ ਉੱਪਰ ਜਨਰਲ ਵਾਈਸ ਨਜ਼ਰ ਆ ਰਹੀ ਹੈ ਤੇ ਇਹਦੇ ਨੀਚੇ ਆ ਇੱਕ ਨੰਬਰ ਡਿਗਰੀ ਆਫ ਨੰਬਰ ਤੁਹਾਨੂੰ ਪਲੇਟ ਨਜ਼ਰ ਆ ਰਹੀ ਹੈ, ਜਿਹਦੇ ਅਕੋਰਡਿੰਗਲੀ ਆਪਾਂ ਉਹਨੂੰ ਜੋਬ ਨੂੰ ਐਡਜਸਟ ਕਰ ਸਕਦੇ ਹਾਂ, ਉਹਨੂੰ ਕਿਸੇ ਵੀ ਐਂਗਲ ਤੇ ਘੁਮਾ ਸਕਦੇ ਹਾਂ ਜੋਬ ਨੂੰ ਵਿਦਾਊਟ ਉਹਦੀ ਜਿਹੜੀ ਆ ਮੂਵਮੈਂਟ ਕੀਤੇ ਹੋਏ। ਇਨ ਕੰਸਟਰਕਸ਼ਨ ਇਟ ਮੇ ਬੀ ਕੰਸੀਡਰਡ ਐਜ਼ ਪਲੇਨ ਵਾਈਸ ਵਿਚ ਇਜ਼ ਮਾਊਂਟਡ ਔਨ ਸਰਕੂਲਰ ਬੇਸ ਗ੍ਰੈਜੂਏਟਡ ਇਨ ਡਿਗਰੀ। ਜਿਸ ਤਰ੍ਹਾਂ ਮਤਲਬ ਪਹਿਲਾਂ ਦੱਸਿਆ, ਜਿਹੜੀ ਥੱਲੇ ਵਾਲੀ ਪਲੇਟਸ ਆ, ਜਿਹੜੀ ਸਰਕੂਲਰ ਪਲੇਟ ਆ, ਉਹਦੇ ਤੇ ਡਿਗਰੀ ਜਿਹੜੀਆਂ ਡਿਨੋਟਸ ਕੀਤੀਆਂ ਹੋਈਆਂ। ਆਪਾਂ ਵਿਦਾਊਟ ਰਿਮੂਵਿੰਗ ਦੀ ਜੋਬ ਕਿਸੇ ਵੀ ਐਂਗਲ ਤੇ ਜੋਬ ਨੂੰ ਫਿਕਸ ਕਰ ਸਕਦੇ ਹਾਂ। ਠੀਕ ਹੈ, ਇਹਨੂੰ ਆਪਾਂ ਕੀ ਕਰਾਂਗੇ? ਸਵੈਵਲ ਵਾਈਸ। ਦੀ ਸਵੈਵਲ ਵਾਈਸ ਇਜ਼ ਕਲੈਂਪਡ ਔਨ ਦੀ ਟੇਬਲ ਬਾਈ ਬੀਨਸ ਆਫ ਟੀ ਸਲੋਟ। ਇਹ ਤਾਂ ਸਾਨੂੰ ਪਤਾ ਹੀ ਹੈ, ਜਿਹੜੇ ਵਾਈਸ ਆ ਉਹਨੂੰ ਕਲੈਂਪ ਕਰਨ ਦੇ ਲਈ ਆਪਾਂ ਟੀ ਬੋਲਟ ਜਿਹੜੇ ਯੂਜ਼ ਕਰ ਸਕਦੇ ਹਾਂ ਤੇ ਟੀ ਬੋਲਟ ਯੂਜ਼ ਕੀਤੇ ਜਾਂਦੇ ਆ।
ਠੀਕ ਹੈ ਜੀ। ਇੱਕ ਸਪੈਸ਼ਲ ਟਾਈਪ ਦੀ ਆਪਾਂ ਵਾਈਸ ਕਹਿ ਸਕਦੇ ਹਾਂ ਜਿਹੜੀ ਜਨਰਲੀ ਪਹਿਲਾਂ ਨਹੀਂ ਯੂਜ਼ ਹੁੰਦੀ ਜਨਰਲ ਮਸ਼ੀਨਸ ਦੇ ਉੱਪਰ, ਪਰ ਜਿਹੜੀ ਮਿਲਿੰਗ ਮਸ਼ੀਨ ਦੇ ਕੇਸ ਦੇ ਵਿੱਚ ਸਪੈਸ਼ਲ ਟਾਈਪ ਆਪਾਂ ਵਾਈਸ ਯੂਜ਼ ਕਰ ਸਕਦੇ ਹਾਂ ਵੀ ਸਾਨੂੰ ਬਾਰ-ਬਾਰ ਜਿਹੜੀ ਜੋਬ ਆ ਉਹ ਰਿਮੂਵ ਨਾ ਕਰਨੀ ਪਵੇ। ਦੈਨ ਸਾਡੇ ਕੋਲ ਹੈ ਵੀ ਯੂਨੀਵਰਸਲ ਵਾਈਸ। It can be swaveled in horizontal plane similar to swaveled vice and can be tilted at any vertical position for angular cut। ਜਿਸ ਤਰ੍ਹਾਂ ਆਪਾਂ ਪਿੱਛੇ ਵਾਈਸ ਦੇਖੀ ਆ ਉਹ ਕੀ ਕਹਿ ਰਿਹਾ ਵੀ ਜਾਂ ਤਾਂ ਇਹਨੂੰ ਸਵੈਵਲ ਵਾਈਸ ਦੇ ਤੌਰ ਤੇ ਵੀ ਯੂਜ਼ ਕੀਤਾ ਜਾ ਸਕਦਾ ਤੇ ਐਂਗੂਲਰ ਵਾਈਸ ਦੇ ਤੌਰ ਤੇ ਵੀ ਯੂਜ਼ ਕੀਤਾ ਜਾ ਸਕਦਾ। ਦੀ ਵਾਈਸ ਇਜ਼ ਨਾਟ ਰਿਜਿਡ ਇਨ ਕੰਸਟਰਕਸ਼ਨ ਐਂਡ ਇਜ਼ ਯੂਜ਼ਡ ਮੇਨਲੀ ਇਨ ਟੂਲ ਰੂਮ ਓਨਲੀ। ਇਹ ਜਿਹੜੀ ਕਹਿੰਦਾ ਬਹੁਤ ਜ਼ਿਆਦਾ ਹੈਵੀ ਇਨ ਕੰਸਟਰਕਸ਼ਨ ਨਹੀਂ ਹੈਗੀ, ਸਿਰਫ ਟੂਲ ਰੂਮ ਦੇ ਵਿੱਚ ਜਿੱਥੇ ਪ੍ਰਸਾਈਜ਼ ਤੇ ਐਕੂਰੇਟ ਵਰਕ ਹੋਣਾ ਉੱਥੇ ਹੀ ਯੂਜ਼ ਕੀਤੀ ਜਾਂਦੀ ਹੈ। ਇਟ enables ਦੀ ਮਿਲਿੰਗ ਆਫ ਵੇਰੀਅਸ ਸਰਫੇਸ ਐਟ ਇਨਕਲੀਨੇਸ਼ਨ ਟੂ ਵਨ ਅਨਦਰ ਵਿਦਾਊਟ ਰਿਮੂਵਿੰਗ ਦੀ ਵਰਕ ਪੀਸ। ਕਹਿੰਦਾ ਆਪਾਂ ਕਿਸੇ ਵੀ ਐਂਗਲ ਤੇ ਕੋਈ ਵੀ ਮਸ਼ੀਨਿੰਗ ਪ੍ਰੋਸੈਸ ਕਰ ਸਕਦੇ ਹਾਂ ਜਿਹੜਾ ਸਾਡੀ ਜੋਬ ਆ ਉਹਨੂੰ ਵਿਦਾਊਟ ਰਿਮੂਵ ਕੀਤੇ। ਦੈਨ ਨੈਕਸਟ ਸਾਡੇ ਕੋਲ ਹੈ ਵੀ ਸਪੈਸ਼ਲ ਫਿਕਸਚਰਸ। ਜਿਸ ਤਰ੍ਹਾਂ ਤੁਸੀਂ ਲਾਸਟ ਸਮੈਸਟਰ ਦੇ ਵਿੱਚ ਪੜ੍ਹਿਆ ਫਿਕਸਚਰ ਕੀ ਕੰਮ ਕਰਦੇ ਆ। ਦੀ ਫਿਕਸਚਰ ਆਰ ਸਪੈਸ਼ਲ ਡਿਵਾਈਸ ਡਿਜ਼ਾਈਨ ਟੂ ਹੋਲਡ ਵਰਕ ਫॉर ਸਪੈਸੀਫਿਕ ਆਪਰੇਸ਼ਨ ਮੋਰ ਇਫੈਕਟਿਵਲੀ ਦੈਨ ਸਟੈਂਡਰਡ ਵਰਕ ਹੋਲਡਿੰਗ ਡਿਵਾਈਸ। ਜਿਹੜਾ ਸਪੈਸ਼ਲ ਹੈ ਇੱਕ ਸਪੈਸ਼ਲ ਟਾਈਪ ਦਾ ਵਰਕ ਹੋਲਡਿੰਗ ਡਿਵਾਈਸ ਆ ਜਿਹੜਾ ਟੂਲ ਨੂੰ ਫਿਕਸ ਵੀ ਕਰਦਾ, ਸਾਡੀ ਜੋਬ ਨੂੰ ਫਿਕਸ ਵੀ ਕਰਦਾ, ਦੈਨ ਸਾਡੇ ਟੂਲ ਨੂੰ ਗਾਈਡ ਵੀ ਕਰਦਾ। ਦੀ ਫਿਕਸਚਰ ਆਰ ਸਪੈਸ਼ਲੀ ਯੂਜ਼ਡ ਵੈਨ ਲਾਰਜ ਨੰਬਰ ਆਫ ਆਇਡੈਂਟੀਕਲ ਪਾਰਟਸ ਬੀਇੰਗ ਪ੍ਰੋਡਿਊਸ। ਕਹਿੰਦਾ ਇੱਕ ਤਰ੍ਹਾਂ ਦੇ ਨੰਬਰ ਆਫ ਜਿਹੜੇ ਪਾਰਟਸ ਆਪਾਂ ਪਾਰਟਸ ਪ੍ਰੋਡਿਊਸ ਕਰਨੇ ਤੇ ਦੈਨ ਆਪਾਂ ਫਿਕਸਚਰ ਨੂੰ ਯੂਜ਼ ਕਰ ਸਕਦੇ ਹਾਂ।